ਮੇਰੇ ਇੱਥੇ ਬਹੁਤ ਜ਼ਿਆਦਾ ਦਰਦ ਹੋ ਰਹੀ ਹੈ, ਤੁਸੀਂ ਜ਼ਰੂਰ ਰੱਖਿਓ। ਤੁਸੀਂ ਨਹੀਂ ਜਾ ਸਕਦੇ, ਜੇ ਤੁਸੀਂ ਜਾਓਗੇ ਆਰਮੀ ਜਾਂ ਪੁਲਿਸ ਵਾਲੇ ਤੁਹਾਨੂੰ ਵਾਪਸੀ ਭੇਜ ਦੇਣਗੇ। ਜਿੰਨੀ ਹੁਣ ਚੜਾਈ ਹੈ ਸਾਰੀ ਖੜੀ ਚੜਾਈ ਹੈ, ਸਾਹ ਬਹੁਤ ਚੜ ਗਿਆ, ਮੈਂ ਕਪੂਰ ਕਮਲੀ ਹੈ। ਦਿਸ ਇਜ਼ ਕਾਲਡ ਪ੍ਰੋਪਰ ਟਰੈਕਿੰਗ। ਦੇਖੋ ਸੰਗਤ ਕਿੱਦਾਂ ਆ ਰਹੀ ਹੈ ਜੀ, ਪਿੱਛੇ ਵੀ ਚੈੱਕ ਕਰੋ। ਉਹ ਤੇਰੀਆਂ ਮੇਰੀ ਲੱਤ ਸੁੰਨ ਹੋ ਗਈ है। ओ भाई चक्कर पै गया भाई, और लड़ो ना यार, लड़ो ना। मेरे जो लत से दर्द हो रही है करके मेरी ना हिम्मत नहीं हो रही चढ़ने की। जो सामने निशान से दो लगे हैं। स्नो भी अब ऑक्सीजन की काफ़ी दिक्कत हो रही है तो असीं नाल लैके आए सी। हालत बहुत ख़राब हो रही है। राइट वाला पैर चक्के नहीं जा रहे। छोटे छोटे बच्चे हैं वाहिगुरू जी का खालसा वाहिगुरू जी की फतेह। तो भाई आप पहुँच चुके हैं गोविंद धाम गुरुद्वारे। गोविंदगढ़ तो गोविंद धाम आप आए थे, तुम पिछले ब्लॉग से देख लिया। तो संगत देखो कितनी है दर्शन करने वास्ते आई हुई इस टाइम पे। संगत तैयार है, कई दर्शन करके आ चुके हैं, कई दर्शन करने जा रहे हैं। आप भी मैं क्या इतने मत्था टेक लिए गोविंद धाम गुरुद्वारे। फिर कल सवेरे आप 5 बजे निकलना है। 4 घंटे का ट्रैक होर है यार। वाह भी वाह, कोई नहीं, हौसला पूरा है। हाँ जी, हाँ जी, तैयारी है कल की फिर? कल की तैयारी है फिर सुबह के लिए? फुल तैयारी। आगे ब्लॉग च देखते हैं आप की करते हैं। तो ਤੁਹਾਨੂੰ ਗੁਰਦੁਆਰਾ ਸਾਹਿਬ ਵੀ ਘੁਮਾ ਦਈਏ, ਇੱਕ ਵਾਰੀ ਦਰਸ਼ਨ ਕਰਾ ਦਈਏ ਬਾਬਾ ਜੀ ਦੇ, ਤੇ ਲੰਗਰ ਵੀ ਛਕਦੇ ਆਂ। ਵਾਹਿਗੁਰੂ ਜੀ 6 ਤੋਂ 7 ਘੰਟੇ ਦੇ ਟਰੈਕ ਤੋਂ ਬਾਅਦ ਆਪਾਂ ਅੱਧਾ ਘੰਟਾ ਰੈਸਟ ਕੀਤਾ। ਲੱਤਾਂ ਬਾਈਗੋਡ ਏਦਾਂ ਕੰਬ ਰਹੀਆਂ, ਆਪਾਂ ਸੀੜੀਆਂ ਨਹੀਂ ਉਤਰੇ ਜਾ ਰਹੇ ਸੀ। ਸਵੇਰੇ ਫੇਰ ਟਰੈਕ ਕਰਨਾ, ਸਵੇਰ ਦੀ ਚੜਾਈ ਹੋਰ ਖੜੀ ਆ। ਲੈਟਸ ਸੀ ਕੀ ਹੁੰਦਾ। ਫਰੈਸ਼ ਹੋਏ ਆ, ਪਰਨਾ ਤੁਸੀਂ ਵੇਖ ਲਿਆ ਦੁਬਾਰਾ ਬੰਦ ਲਿਆ, ਮੂੰਹ ਧੋਤਾ ਸੀਗਾ। ਪਾਣੀ ਇੰਨਾ ਠੰਡਾ, ਡਾਇਰੈਕਟ ਗਲੇਸ਼ੀਅਰ ਤੋਂ ਆ ਰਿਹਾ ਬਾਬਾ ਜੀ। ਚਲੋ ਦਰਬਾਰ ਸਾਹਿਬ ਚੱਲਦੇ ਆਂ। ਆਨੰਦ ਸਰੋਵਰ ਪਾਕਿਓ ਸਗਲ ਮਨੋਰਥ ਨਵੰਤ ਨਾਨਕ ਗੁਰ ਚਰਨ ਲਾਗੇ। ਵਾਹਿਗੁਰੂ ਵਾਹਿਗੁਰੂ ਜੀ ਵਾਹਿਗੁਰੂ। ਵਾਹਿਗੁਰੂ ਜੀ ਕੀ ਫਤਿਹ। ਉਹ ਵੀ ਬਾਬੇ ਉਹ ਸੰਗਤਾਂ ਚਲੀਏ ਲੰਗਰ ਹਾਲ, ਲੰਗਰ ਖਾਣ। ਬਾਹਰ ਇੱਕਦਮ ਇੰਨਾ ਇੰਨੀ ਠੰਡ ਹੋ ਗਈ ਬਾਹਰ ਇੱਕੋ ਦਮ। ਬਾਬੇ ਹੋਏ ਲੰਗਰ ਹੋਲਾ, ਆਪਾਂ ਮੱਥਾ ਟੇਕ ਕੇ ਬਾਹਰ ਨਿਕਲੇ। ਇੱਕਦਮ ਠੰਡੀ ਹਵਾ ਜਿਹਨੂੰ ਕਹਿੰਦੇ ਆ ਨਾ। ਇੰਨੀ ਸੰਗਤ ਹੋਣ ਦੇ ਬਾਅਦ ਵੀ ਦੇਖੋ ਇੰਨੀ ਕੁ ਜ਼ਿਆਦਾ ਠੰਡ ਹੈ, मैं दस नहीं सकता। बाबे और ठंड इन्नी की ज़्यादा हो गई है, उत्ते चले। मैं क्या जैकेट पा के आ जाइए, फिर घूमते मार्केट सारी। लंगर आप छक लिया, दर्शन आप कर लिया। वो भी बाबे और ठंड हो गई पूरी जोरों से। तो आप वाली जैकेट आर्मी वाली मेरे को जी हैगी सी। तो चलते मार्केट एक्सप्लोर करके आते हैं। संगतां वास्ते मैडिकल की पूरी सेवा सेवा तो नहीं, पूरी शॉप्स ने इधर। कोई भी दिक्कत होती है, उल्टी आती, चक्कर आते हैं, तुम लै सकते हो। वाहिगुरू जी का खालसा वाहिगुरू जी की फतेह। जिवें तुहानूं सारिਆਂ ਨੂੰ पता है कि आप गुरुद्वारा साहब पहुँच चुके हैं। तो अंदर जो पाठ समाप्ति हुई है, कीर्तन की समाप्ति हुई, तो बाबा जी ने भी अनाउंसमेंट की थी कि जो तुसीं जाना है सवेरे हेमकुंड साहिब वास्ते, मैक्स सवेरे 4:30 बजे तुसीं इत्थों तुरना है। तो लास्ट 8 बजे तो बाद तुसीं नहीं जा सकते। जे तुसीं जाओगे तो आर्मी या पुलिस वाले तुहानूं वापसी भेज देंगे। तो खास गल का ध्यान रखो, जिन्नी छेती हो सके तुसीं 4:30 मैक्स तुर पो हेमकुंड साहिब वास्ते, जो कि 6 किलोमीटर बाबू जी 6 किलोमीटर हैगी। 3 ਤੋਂ 4 घंटे अप्रोक्स 3 ਤੋਂ 4 घंटे लगते हैं जे तुसीं पैदल तुर रहे हो। खच्चर घोड़े कर रहे हो तो 1-2 घंटा ला के चलो। दूजी गल होर, जेड़ा तुसीं इधर आ रहे हो, नैटवर्क की इन्नी ज़्यादा प्रॉब्लम है, तुसीं अपने घरे नहीं फोन कर सकते।
ਜਾਂ ਤਾਂ ਤੁਹਾਡੀ ਜੀਓ ਦੀ ਸਿਮ ਹੋਣੀ ਚਾਹੀਦੀ ਹੈ। ਜੀਓ ਦੀ ਸਿਮ ਹੋਏਗੀ ਤਾਂ ਤੁਸੀਂ ਕਾਲ ਕਰ ਪਾਓਗੇ, ਗੱਲ ਫਿਰ ਵੀ ਨਹੀਂ ਹੋ ਪਾਣੀ। ਤੇ ਬਹੁਤ ਰੇਅਰ ਚਾਂਸਸ ਨੈਟਵਰਕ ਆ ਜਾਣ। ਤੇ ਇੱਥੇ ਤੱਕ ਆ ਰਹੇ ਹੋ, ਗੋਬਿੰਦ ਨਾਥ ਗੁਰਦੁਆਰਾ ਸਾਹਿਬ ਤੱਕ ਤੁਸੀਂ ਆਏ ਹੋ, ਤੇ ਕੱਪੜੇ ਸਰਦੀਆਂ ਦੇ ਜ਼ਰੂਰ ਲੈ ਕੇ ਆਇਓ। ਬਹੁਤ ਠੰਡ ਹੋ ਗਈ ਹੈ ਰਾਤ ਵੇਲੇ ਇੱਥੇ, ਬਹੁਤ ਜ਼ਿਆਦਾ। ਅਸੀਂ ਸਵੇਰੇ 9 ਵਜੇ ਗੋਬਿੰਦ ਘਾਟ ਤੋਂ ਤੁਰੇ ਸੀਗੇ, 9 9:30 ਵਜੇ, ਮੈਂ 5 ਵਜੇ ਪਹੁੰਚਿਆ। ਇੰਨਾ ਮਤਲਬ ਵਧੀਆ ਰਿਹਾ, ਮਤਲਬ ਲਾਈਫ 'ਚ ਇੱਕ ਵਾਰ ਤੁਸੀਂ ਜ਼ਰੂਰ ਆਓ, ਮੈਂ ਤਾਂ ਇਹੀ ਕਹਾਂਗਾ। ਠੀਕ ਹੈ, ਦੇਖੋ ਮੇਰਾ ਵਲੌਗ ਬਣਾਉਣ ਦਾ ਮਕਸਦ ਹੈਗਾ ਕਿ ਜਿਹੜੇ ਲੋਕ ਮੇਰੇ ਤੋਂ ਬਾਅਦ ਆ ਰਹੇ ਆ, ਵਲੌਗ ਦੇਖ ਕੇ ਆ ਰਹੇ ਨੇ, ਤਾਂ ਉਹਨਾਂ ਨੂੰ ਉਹ ਦਿੱਕਤਾਂ ਨਾ ਆਉਣ ਜੋ ਸਾਨੂੰ ਦਿੱਕਤਾਂ ਆਈਆਂ। ਹੁਣ ਜਿਵੇਂ ਇੱਥੇ ਆ ਕੇ ਅਸੀਂ ਕੁਝ ਵੀ ਲੈ ਰਹੇ ਹਾਂ, ਪਾਣੀ ਲੈ ਰਹੇ ਹਾਂ, ਕੁਰਕੁਰੇ ਲੈ ਰਹੇ ਹਾਂ, ਖਾਣ ਪੀਣ ਦਾ ਕੋਈ ਵੀ ਸਮਾਨ ਲੈ ਰਹੇ ਹਾਂ, ਸਾਰਾ ਡਬਲ ਰੇਟ ਤੇ ਮਿਲ ਰਿਹਾ। ਤੇ ਤੁਸੀਂ ਕੋਸ਼ਿਸ਼ ਕਰਿਓ ਕਿ ਆਪਣੇ ਘਰੋਂ ਦੀ ਜਾਂ ਗੋਬਿੰਦ ਘਾਟ ਗੁਰਦੁਆਰਾ ਸਾਹਿਬ ਤੋਂ ਲੈ ਕੇ ਆਇਓ। ਜਿਵੇਂ ਕੁਰਕੁਰੇ ਹੋ ਗਏ, ਚਿਪਸ ਹੋ ਗਏ, ਔਰ ਬਿਸਕਿਟਸ ਹੋ ਗਏ, ਔਰ ਗਲੂਕੋਜ਼ ਆਪਣੇ ਨਾਲ ਰੱਖਿਓ, ਉਹ ਜ਼ਰੂਰ ਪੀਂਦੇ ਰਹੋ। ਸਾਹ ਬਹੁਤ ਚੜ੍ਹਦਾ, ਹਜੇ ਉੱਤੇ ਗਲੇਸ਼ੀਅਰ ਕਹਿ ਰਹੇ ਪਿਘਲ ਰਹੇ ਆ, ਤੇ ਹਜੇ ਉੱਤੇ ਬਰਫ਼ ਹੈਗੀ ਹੈ, ਤੇ ਹਜੇ ਚੜ੍ਹਾਈ ਹਜੇ ਹੋਰ ਔਖੀ ਹੈਗੀ ਹੈ। ਤੇ ਸਟਾਰਟਿੰਗ 'ਚ ਜਦੋਂ ਆਪਾਂ ਸਟਾਰਟ ਕੀਤੀ ਸੀ, ਮੈਂ ਪਰਸਨਲੀ ਆਪਣਾ ਐਕਸਪੀਰੀਅੰਸ ਦੱਸ ਰਿਹਾ, ਜਦੋਂ ਮੈਂ ਚੜ੍ਹਾਈ ਸਟਾਰਟ ਕੀਤੀ ਗੋਬਿੰਦ ਘਾਟ ਤੋਂ 5-10 ਮਿੰਟ 'ਚ ਮੇਰੀ ਬੱਸ ਹੋ ਗਈ ਸੀ, ਕਿਉਂਕਿ ਆਪਾਂ ਦਿੱਲੀ ਵਾਲੇ ਆਪਾਂ ਇੰਨਾ ਨਹੀਂ ਤੁਰਦੇ। ਸਹੀ ਗੱਲ ਹੈ, ਮੈਨੂੰ ਸੀਗਾ ਕਿ ਮੈਂ ਕਿੱਦਾਂ ਕਰਾਂਗਾ, ਬਟ ਔਖੇ ਸੌਖੇ ਹੋ ਕੇ ਤੁਹਾਡੇ ਸਾਹਮਣੇ ਬਾਬਾ ਜੀ ਨੇ ਦੇਖੋ ਦਰਸ਼ਨ ਲਈ ਬੁਲਾਉਣਾ ਸੀ ਤੇ ਬੁਲਾ ਲਿਆ। ਤੇ ਹੁਣ ਤੇ ਉਸ ਤੋਂ ਬਾਅਦ ਲਓ ਵੀ ਮਿੱਤਰੋ, ਆਪਾਂ ਇਸ ਟਾਈਮ ਪਹੁੰਚ ਗਏ ਇੱਧਰ ਹੋਟਲ ਕੁਬੇਰ ਹੋਟਲ, ਆ ਗੁਰਦੁਆਰਾ ਸਾਹਿਬ ਆ। ਅਸੀਂ ਇੱਧਰ ਜਾਣਾ ਹੈ ਹੇਮਕੁੰਟ ਸਾਹਿਬ। 3 ਕਿਲੋਮੀਟਰ ਕਹਿ ਰਹੇ ਹਾਂ, 3 ਤੋਂ 6 ਕਿਲੋਮੀਟਰ ਕਹਿ ਰਹੇ ਹਾਂ, 3 ਘੰਟੇ ਕਹਿ ਰਹੇ ਹਾਂ ਸੱਚ। ਤੇ ਅੱਜ ਆਪਾਂ ਜਾ ਰਹੇ ਹਾਂ ਸ਼੍ਰੀ ਹੇਮਕੁੰਟ ਸਾਹਿਬ। ਸਾਡੀ ਚੜ੍ਹਾਈ ਸਟਾਰਟ ਹੋਣ ਲੱਗੀ ਹੈ ਤੇ ਟਾਈਮ ਹੋ ਰਿਹਾ ਸਵੇਰ ਦਾ 4:30 ਤੇ 3 ਘੰਟੇ ਕਹਿੰਦੇ ਲੱਗਣੇ ਆ। 6 ਕਿਲੋਮੀਟਰ ਦੀ ਚੜ੍ਹਾਈ ਹੈ ਤੇ ਆਪਾਂ ਮੈਗੀ ਆਰਡਰ ਕਰਤੀ ਇੱਥੇ, ਕੁਝ ਖਾ ਪੀ ਕੇ ਚੱਲਦੇ ਆ ਉੱਤੇ। ਬਾਕੀ ਯਾਰ ਲੱਤ ਬਹੁਤ ਪੀੜ ਹੁੰਦੀ ਵੀ ਇੱਥੇ, ਮੇਰੇ ਇੱਥੇ ਬਹੁਤ ਜ਼ਿਆਦਾ ਦਰਦ ਹੋ ਰਹੀ ਹੈ। ਰਾਤੀ ਮੂਵ ਵੀ ਲਾਈ ਸੀ, ਮੇਰੇ ਤੋਂ ਪੌੜੀਆਂ ਨਹੀਂ ਉਤਰੇ ਜਾ ਰਿਹਾ। ਬਾਕੀ ਲੈਟਸ ਸੀ ਆਪਾਂ ਕਿੱਦਾਂ ਕਰਦੇ ਹਾਂ, ਬਾਬਾ ਜੀ ਦੀ ਮਿਹਰ ਹੋਈ ਤਾਂ ਪਹੁੰਚਾਂਗੇ, ਜ਼ਰੂਰ ਪਹੁੰਚਾਂਗੇ। ਬਟ ਸੱਚੀ ਦੱਸ ਰਿਹਾ ਦਰਦ ਬਹੁਤ ਹੋ ਰਹੀ ਹੈ ਮੇਰੇ ਯਾਰ, ਵਾਧੂ ਦਰਦ ਹੋ ਰਹੀ ਹੈ। ਉਹ ਵੇਖੋ ਮੈਂ ਟੀਵੀ ਤੇ ਅਭੀ ਆ ਗਿਆ ਸਾਹਮਣੇ। ਸੋ ਗਾਇਸ ਸਟੇ ਟਿਊਨਡ। ਬਾਕੀ ਸ਼ਰਟ ਦੱਸੋ ਤੁਸੀਂ ਕਿੱਦਾਂ ਲੱਗ ਰਹੀ ਹੈ? ਵਾਰੀਅਰਸ ਵਾਲੀ ਮੈਂ ਲਈ ਸੀਗੀ, ਤੇ ਪਿੱਛੇ ਵੀ ਇਹਦਾ ਬਹੁਤ ਵਧੀਆ ਪ੍ਰਿੰਟ ਹੈ, ਜਿੱਦਾਂ ਸ਼ਹੀਦਾਂ ਵਾਸਤੇ ਡੈਡੀਕੇਟਿਡ ਹੈ। ਤੇ ਬਾਕੀ ਯਾਰ ਕਾਫੀਆਂ ਗੱਲਾਂ ਕਰਨੀਆਂ ਨੇ। ਤੇ ਜਿੱਦਾਂ ਹੁਣ ਆਪਾਂ ਇੱਥੇ ਮੈਗੀ ਆਰਡਰ ਕੀਤੀ ਹੈ, ਇੱਥੇ ਮੈਗੀ ਆਰਡਰ ਕੀਤੀ ਹੈ, 60 ਰੁਪਏ ਦੀ ਮੈਗੀ ਦੇ ਰਿਹਾ। ਤੇ ਇੱਥੇ ਹਰ ਚੀਜ਼ ਕੋਸਟਲੀ ਹੈ, ਆਪਣਾ ਹਰ ਚੀਜ਼ ਲੈ ਕੇ ਆਇਓ, ਵਰਨਾ ਇੱਥੇ ਬਹੁਤ ਦਿੱਕਤ ਹੋ ਸਕਦੀ ਹੈ। ਇੱਕ ਹੋਰ ਗੱਲ, ਸਾਨੂੰ ਜਿੱਦਾਂ ਆਪਾਂ ਜੱਥੇ ਨਾਲ ਆਇਆ ਤੇ ਸਾਨੂੰ ਤਾਂ ਰੂਮ ਅਵੇਲੇਬਲ ਸੀ, ਕਿਉਂਕਿ ਜੱਥੇ ਵਾਲੇ ਨੂੰ ਮਿਲ ਜਾਂਦੇ। ਜਿਹੜੇ ਸੋਲੋ ਆ ਰਹੇ ਨੇ ਜਾਂ 2-4 ਜਣੇ ਆ ਰਹੇ, ਕਪਲ ਆ ਰਹੇ, ਫੈਮਿਲੀ ਸਾਰੀ, ਸੰਗਤ ਇੰਨੀ ਜ਼ਿਆਦਾ ਹੈਗੀ ਹੈ ਕਿ ਪੈਰ ਰੱਖਣ ਦੀ ਜਗ੍ਹਾ ਨਹੀਂ ਹੈ, ਤੇ ਰੂਮਸ ਤਾਂ ਮਿਲ ਹੀ ਨਹੀਂ ਰਹੇ। ਬਾਹਰ ਹੋਟਲਾਂ ਤੇ ਬਾਹਰ ਤੱਕ ਬੰਦੇ ਸੁੱਤੇ ਹੈ, ਇੰਨਾ ਕਰਾਊਡ ਹੈਗਾ। ਤੇ ਆਪਣੀ ਬੁਕਿੰਗ ਵਗੈਰਾ ਸਾਰੀ ਕਰਵਾ ਕੇ ਲਿਆਇਓ, ਜੋ ਵੀ ਅਪਰੋਚ ਹੈ ਲਵਾ ਕੇ, ਵਰਨਾ ਇੱਧਰ ਰੂਮ ਮਿਲਣਾ ਬਹੁਤ ਔਖਾ ਹੈ। ਸੋ ਆਪਾਂ ਕਪੂਰ ਵੀ ਰੱਖ ਲਿਆ, ਕਪੂਰ ਤੁਸੀਂ ਜ਼ਰੂਰ ਰੱਖਿਓ, ਕੋਈ ਖੜੀ ਚੜਾਈ ਹੈਗੀ ਹੈ ਤੇ ਸਾਹ ਬਹੁਤ ਛੇਤੀ ਚੜ੍ਹਦਾ ਉੱਤੇ। ਤੇ ਕਪੂਰ ਨਾਲ ਕੀ ਹੈ, ਅਗਰ ਤੁਸੀਂ ਕਪੂਰ ਸੁੰਘਦੇ ਰਹੋਗੇ ਤੁਹਾਨੂੰ ਸਾਹ ਨਹੀਂ ਚੜ੍ਹੇਗਾ, ਤੇ ਕਪੂਰ ਜ਼ਰੂਰ ਲੈ ਕੇ ਆਇਓ। ਬਾਕੀ ਯਾਰ ਜਿਹੜੀ ਵੀ ਚੀਜ਼ ਦੀ ਕੋਸਟਿੰਗ ਹੈਗੀ ਹੈ, ਜਿਵੇਂ ਮੰਨ ਲਓ ਕਿ ਇਹ 30 ਰੁਪਏ ਦੀ ਹੈ ਤੇ ਉੱਤੇ ਤੁਹਾਨੂੰ 60 ਰੁਪਏ ਦੀ ਮਿਲੇਗੀ। ਜਿਵੇਂ ਮੰਨ ਲਓ ਪਾਣੀ ਦੀ ਬੋਤਲ ਹੈ, ਆ 10 ਦੀ ਹੈ ਜਾਂ 6 ਦੀ ਹੈ, ਇਹ 12 ਦੀ ਮਿਲੇਗੀ। ਡਬਲ ਰੇਟ ਹੈ, ਹਰ ਚੀਜ਼ ਦਾ ਡਬਲ ਰੇਟ ਹੈਗਾ। ਜੇ ਅਮੂਲ ਕੂਲ ਹੈ, ਆ 25 ਦਾ ਹੈ ਤੇ 50 ਦਾ ਮਿਲੇਗਾ। ਤੇ ਆਪਣੇ ਸਮਾਨ ਸਾਰਾ ਲੈ ਕੇ ਆਇਓ ਘਰੋਂ ਦੀ। ਸੋ ਮੈਗੀ ਆਪਣੀ ਆ ਗਈ, ਇੰਨੀ ਜੀ ਮੈਗੀ 60 ਰੁਪਏ ਦੀ ਹੈ, ਜੋ ਮੈਨੂੰ ਬਿਲਕੁਲ ਸਵਾਦ ਨਹੀਂ ਲੱਗੀ, ਬਟ ਖਾਣੀ ਪੈ ਗਈ ਸਾਨੂੰ। ਉਹ ਵੀ ਹੁਣ ਗੋਬਿੰਦ ਧਾਮ ਤੋਂ ਅਸੀਂ ਜਾਣ ਲੱਗੇ ਹੇਮਕੁੰਟ ਸਾਹਿਬ ਵੱਲ। ਸੰਗਤ ਵੇਖੋ ਕਿੰਨੀ ਕੁ ਹੈਗੀ ਹੈ, ਬਹੁਤ ਸੰਗਤ ਹੈ ਇਸ ਵਾਰ। ਤੇ ਆਪਾਂ ਵੀ ਚੱਲਦੇ ਅੱਗੇ, ਰੋਟੀ ਪਾਣੀ ਹੋ ਗਿਆ, ਥੋੜੀ ਜਿਹੀ ਮੈਗੀ ਖਾ ਲਈ ਹੈ ਤੇ ਅੱਗੇ ਚੱਲਦੇ ਹਾਂ। ਤੇ ਕਾਫੀ ਸੰਗਤ ਜਿਹੜੀ ਹੈ ਉੱਤੇ ਨੂੰ ਜਾ ਚੁੱਕੀ ਹੈ, ਤੇ ਉਸ ਤੋਂ ਬਾਅਦ ਵੀ ਕਿੰਨਾ ਕੁ ਇਕੱਠ ਹੈਗਾ ਵੇਖੋ। ਇੱਧਰ ਵੇਖੋ ਸਾਹਮਣੇ ਹੈਗਾ ਜੀ, ਇੱਧਰ ਜੋੜਾ ਘਰ ਹੈ, ਸਾਹਮਣੇ ਲੰਗਰ ਹਾਲ ਹੈ। ਕਈ ਲੋਕ ਇੱਥੇ ਹੀ ਸੁੱਤੇ ਰਾਤੀ ਠੰਡ 'ਚ,
ਸਾਹਮਣੇ ਪਾਣੀ ਸਾਹਮਣੇ ਸੰਗਤ ਚੜਾਈ ਵੇਖੋ ਸਾਰੀ ਉਹ ਪਾਸੇ ਸੰਗਤ ਹੈਗੀ ਹੈ। ਸਾਹਮਣੇ ਘੋੜੇ ਵੇਖੋ, ਘੋੜਿਆਂ ਦੇ ਚਾਰਜਿਸ ਤੁਹਾਨੂੰ ਦੱਸਦੇ ਆ ਕਿੰਨੀ ਸੰਗਤ ਹੈ ਵੇਖੋ ਭਾਈ। ਘੋੜਿਆਂ ਦਾ ਰੇਟ ਹੈ ਚੱਲਦਾ ਪਿਆ 1600 ਰੁਪਏ 1500 ਰੁਪਏ ਆਪਾਂ 1500 ਰੁਪਏ ਕਰਾਇਆ ਬੜੀ ਮੁਸ਼ਕਿਲ 1500 1600 ਵਨ ਸਾਈਡ ਕਹਿ ਰਿਹਾ ਤੇ 2400 ਤੇ 2500 ਬੋਥ ਸਾਈਡ ਕਹਿ ਰਿਹਾ। ਤੇ ਮੈਂ ਤੁਹਾਨੂੰ ਇੱਕ ਚੀਜ਼ ਦਿਖਾਣਾ, ਸਾਹਮਣੇ ਨਾ ਚੜਾਈ ਵੇਖੋ ਇੱਕ ਵਾਰ, ਉਹ ਜਦੋਂ ਸੰਗਤ ਦਿਖ ਰਹੀ ਮੈਨੂੰ ਉੱਤੇ ਜਾਂਦੀ ਹੋਈ, ਔਰ ਮੇਰੀ ਲੱਤ ਪੀੜ ਹੋ ਰਹੀ ਹੈ ਬਹੁਤ ਜ਼ਿਆਦਾ। ਵਾਹਿਗੁਰੂ ਕਰਦਾ ਪਹੁੰਚ ਜਾਗੇ ਉੱਤੇ। ਸੰਗਤ ਬਹੁਤ ਹੈ, ਠੰਡ ਬਹੁਤ ਹੈ। ਉਹ ਸਾਹਮਣੇ ਬਰਫ਼ ਵੀ ਦਿਖ ਰਹੀ ਹੈ, ਬਰਫ਼। ਚਲੋ ਜੀ ਹੁਣ 5:30 ਹੋ ਗਏ। ਸਾਡੀ ਕੋਸ਼ਿਸ਼ ਇਹ ਹੈ ਕਿ ਨਾਨ ਸਟਾਪ ਅੱਧਾ ਘੰਟਾ 1 ਘੰਟਾ ਤੇ ਚੱਲੀਏ। 1 ਘੰਟਾ ਜ਼ਿਆਦਾ ਹੋ ਗਿਆ ਥੋੜਾ, ਅੱਧੇ ਘੰਟੇ ਨਾਨ ਸਟਾਪ ਆਪਾਂ 6 ਵਜੇ ਤੱਕ ਚੱਲਾਂਗੇ। ਬਾਕੀ ਯਾਰ ਮੈਨੂੰ ਸੰਗਤ ਜਾਂਦੀ ਦਿਖ ਰਹੀ ਹੈ, ਛੋਟੀ ਉਹ ਉਹ ਉੱਤੇ ਸੰਗਤ ਜਾ ਰਹੀ ਹੈ। ਇੱਕ ਗੱਲ ਨੋਟਿਸ ਕਰਿਓ, ਜਿੰਨੀ ਹੁਣ ਚੜਾਈ ਹੈ ਸਾਰੀ ਖੜੀ ਚੜਾਈ ਹੈ। ਉਹ ਵੇਖੋ ਸਾਰੀ ਦੇਖੋ ਖੜੀ ਚੜਾਈ ਹੈ 45 ਮੀਟਰ ਡਿਗਰੀ ਐਂਗਲ ਤੇ। ਪਹਿਲਾ ਬ੍ਰਿਜ ਆ ਚੁੱਕਿਆ। ਉਹ ਬਾਕੀ ਯਾਰ ਹਵਾ ਲੱਗਣੀ ਸਟਾਰਟ ਹੋ ਚੁੱਕੀ ਹੈ, ਸ਼ੀਤ ਲਹਿਰ ਜਿਹਨੂੰ ਕਹਿੰਦੇ ਆ। ਤੇ ਸਾਹਮਣੇ ਬਰਫ਼ ਵੀ ਦਿਖਣੀ ਸ਼ੁਰੂ ਹੋ ਗਈ ਹੈ ਪਹਾੜ ਦੇ। ਉਹ ਵੇਖੋ ਪਿੱਛੇ ਵਾਲੇ ਪਹਾੜ ਤੇ ਬਰਫ਼ ਵੀ ਦਿਖਣੀ ਸ਼ੁਰੂ ਹੋ ਗਈ ਹੈ। 15-20 ਮਿੰਟਾਂ ਦੀ ਸਾਹ ਚੜ੍ਹਨਾ ਸ਼ੁਰੂ ਹੋ ਗਿਆ। 15-20 ਮਿੰਟ ਵੀ ਨਹੀਂ ਹੋਏ ਇਹਦੇ, ਪਰ ਕੋਈ ਨਹੀਂ ਕਰਾਂਗੇ। ਸਾਹ ਬਹੁਤ ਚੜ ਗਿਆ। ਮੈਂ ਕਪੂਰ ਸੁਣ ਲਈ ਹੈ ਲੋਗ ਹੁੰਦਾ ਪਿਆ एमएस है, बहुत सारे रख लो अपने नाल। आपे वो व्यू चेक करो, सामने झरना देखो, ग्लेशियर का पानी सीधा ठंडा ठार। वो शॉर्टकट अद्धे लोग है जा रहे, अद्धे हो जा रहे, आप शॉर्टकट मारते चलो। खतरनाक रास्ता। सो गाइस दिस इज कॉल्ड प्रॉपर ट्रैकिंग। राह देखो किधरों जा रहे हैं। ਉਹ ਉਧਰੋਂ ਆਏ ਆਪਾਂ, ਉਧਰੋਂ ਆਏ ਆ। ਬਹੁਤ ਸਾਹ ਚੜ ਗਿਆ। ਸਾਨੂੰ 4-4:30 ਤੁਰ ਪੈਣਾ ਚਾਹੀਦਾ, ਆਪਾਂ ਲੇਟ ਹੋ ਗਏ ਹਾਂ। 5:30 ਵੱਜਣ ਵਾਲੇ ਆ ਜਾਂ ਵੱਜ ਚੁੱਕੇ ਆ। ਰਸਤਾ ਦੇਖੋ, ਰਸਤਾ ਚੈੱਕ ਕਰੋ ਯਾਰ। ਵਾਹਿਗੁਰੂ ਜੀ ਵੇਖੋ ਸੰਗਤ ਕਿੱਦਾਂ ਆ ਰਹੀ ਹੈ ਜੀ। ਸ਼ਾਰਟਕਟ ਰਾਸਤਾ, ਆਪਾਂ ਉਧਰੋਂ ਆਏ ਸੀਗੇ, ਉਧਰੋਂ ਇੱਧਰ ਆ ਗਏ ਆ। ਚੱਲਦੇ ਆ ਉੱਤੇ ਨੂੰ, ਸਭ ਤੋਂ ਪਰਾਂ ਵਾਲੀ ਆ। ਤੁਰ ਕੇ ਆਪਿਓ ਥੱਕ ਚੁੱਕੇ ਆ। ਕੋਈ ਗੱਲ ਹੁਣ ਤਾਂ ਪਸੀਨਾ ਆਉਣ ਲੱਗਿਆ। ਸਰਦਾਰ ਮਾਲਕ ਦੀ ਕੋਈ ਗੱਲ ਨਹੀਂ। 1 ਕਿਲੋਮੀਟਰ ਤੇ ਆ ਗਏ ਕਿ ਨਹੀਂ ਅਜੇ ਤੱਕ? ਬਹੁਤ ਨਾਲ ਜ਼ਿਆਦਾ ਪਵਾਂਗੇ ਹੋਵਾਂਗੇ। ਮਨੋਂ ਘੱਟ ਹੀ ਲੱਗ ਰਿਹਾ। 1.5 ਕਿਲੋਮੀਟਰ ਆ ਗਏ। 1.5 ਕਿਲੋਮੀਟਰ ਆ ਗਏ। ਐਦਾਂ ਨਾ ਕਿਆ ਕਰ, ਸ਼ੁਕਰ ਹੈ ਹੌਸਲਾ ਮਿਲਿਆ ਥੋੜਾ ਜਿਹਾ। ਐਦਾਂ ਨਾ ਕਿਆ ਕਰ, ਘੱਟ ਲੱਗਦਾ। ਲੋ ਵੀ ਬਾਬਿਓ ਥੱਕ ਗਏ ਆ। ਹੁਣ ਬਾਬਾ ਜੀ ਦਾ ਵਿਸ਼ਰਾਮ ਕਰਨਾ ਨਹੀਂ ਹੋ ਗਿਆ। ਬਾਬਾ ਜੀ ਹੁਣ ਬੈਠ ਕੇ ਥੋੜਾ ਜਿਹਾ ਵਿਸ਼ਰਾਮ ਫਰਮਾਣਗੇ ਤੇ ਸਾਹ ਸੂਹ ਲੈਣਗੇ। ਭਾਜੀ ਰੱਬ ਨੂੰ ਯਾਦ ਕਰਾਂਗੇ। ਰੱਬ ਨੂੰ ਯਾਦ ਕਰੋਗੇ? 5-10 ਸੈਕਿੰਡ ਰਵਾਈ। ਮੈਨੂੰ ਲੱਗਿਆ ਤੁਸੀਂ ਰਸਨਾ ਚੱਟੋਗੇ। ਸਭ ਹੋ ਗਿਆ, ਉਹ ਵੀ ਕਰ ਲਿਆ। ਹਾਲਤ ਬਹੁਤ ਟਾਈਟ ਹੈ। ਗਰਮ ਕੋਟੀ ਪਾਈਏ ਤਾਂ ਵੀ ਪਸੀਨੇ ਆ ਰਹੇ ਹੈ। ਸਵੇਰੇ ਆਓ ਤੇ ਨਾਸ਼ਤਾ ਪਾਣੀ ਕਰਕੇ ਆਓ, ਪਰੌਂਠੇ ਖਾ ਕੇ ਆਓ ਤਾਂ ਕਿ ਥੋੜੀ એનર્ਜੀ ਬਣੀ ਰਵੇ ਯਾਰ। ਬਸ ਆਪਾਂ ਕੱਲੀ ਮੈਗੀ ਖਾਧੀ ਆ। ਨੇ ਮੈਗੀ ਖਵਾਤੀ। ਮੇਰੀ ਲੱਤ ਇੰਨੀ ਜ਼ਿਆਦਾ ਪੀੜ ਹੋ ਰਹੀ ਹੈ ਨਾ, ਸਾਨੂੰ ਦੱਸ ਨਹੀਂ ਸਕਦਾ। ਐਨੀਵੇਜ਼ ਕੋਈ ਨਹੀਂ, ਰੱਬ ਨੇ ਬੁਲਾਇਆ ਤੇ ਆਪਾਂ ਜ਼ਰੂਰ ਜਾਵਾਂਗੇ। ਤੁਹਾਨੂੰ ਇੱਕ ਹੋਰ ਗੱਲ ਦੱਸਦਾ, ਮੇਰਾ ਕੋਈ ਪਲਾਨ ਨਹੀਂ ਸੀ ਹੇਮਕੁੰਟ ਸਾਹਿਬ ਦਾ। ਸਿਰਫ ਮੰਨੋਗੇ ਜਦੋਂ ਸੰਗਤ ਨੇ ਜਾਣਾ ਸੀ ਉਸ ਤੋਂ 18 ਘੰਟੇ ਪਹਿਲੇ ਮੇਰਾ ਪਲਾਨ ਬਣਿਆ। ਕਲੀਅਰ ਗੱਲ ਹੈ। ਦੇਖੋ ਜਦੋਂ ਬਾਬੇ ਨੇ ਬੁਲਾਣਾ ਉਹ ਬੁਲਾ ਹੀ ਲੈਣਾ, ਵਰਨਾ ਮੈਂ ਕਦੀ ਸੋਚਿਆ ਨਹੀਂ ਸੀ ਮੈਂ ਵੀ ਹੇਮਕੁੰਟ ਸਾਹਿਬ ਜਾਣਾ। ਕਲੀਅਰ ਗੱਲ ਹੈ। ਐਨੀਵੇਜ਼ ਚੱਲਦੇ ਹਾਂ। 1-1.5 ਕਿਲੋਮੀਟਰ ਆਪਾਂ ਕਵਰ ਕਰ ਲਿਆ ਤੇ 2-2.5 ਕਿਲੋਮੀਟਰ ਹੋਰ ਰਹਿ ਗਏ ਮੇਰੇ। 2 ਕਿਲੋਮੀਟਰ ਰਹਿ ਗਏ, 3 ਕਿਲੋਮੀਟਰ ਵਿੱਚ ਰਹਿ ਗਏ। ਸੋ ਗਾਇਸ ਸਟੇ ਟਿਊਨਡ। ਲੋ ਵੀ ਬਾਬਿਓ ਪਿੱਛੇ ਵਿਊ ਚੈੱਕ ਕਰੋ।
2 ਕਿਲੋਮੀਟਰ ਦਾ ਹੋਰ ਰਸਤਾ ਰਹਿ ਗਿਆ 2 ਕਿਲੋਮੀਟਰ ਦਾ ਹੋਰ ਰਸਤਾ ਰਹਿ ਗਿਆ ਚੱਲਦੇ ਆ ਉੱਤੇ ਚਲੋ ਬਾਬੇ ਜਾਨ ਲੈ ਗਏ ਚਲੋ ਉਹ ਵੀ ਘੋੜਿਆਂ ਦੇ ਵਿੱਚ ਫਸ ਗਏ ਤੁਰੀ ਜਾਂਦੇ ਆ ਉਹ ਤਰੀ ਉਹ ਵੀ ਬਾਬਿਓ ਸ਼ਾਰਟਕਟ ਮਾਰ ਕੇ ਥੋੜਾ ਜਿਹਾ ਆਪਾਂ ਰੁਕੇ ਆ ਤਾਂ ਵਿਊ ਚੈੱਕ ਕਰੋ ਤੇ ਲੱਤ ਬਹੁਤ ਪੀੜ ਹੋ ਰਹੀ ਹੈ ਇੱਥੇ ਬਹੁਤ ਦਰਦ ਹੋ ਰਹੀ ਹੈ ਮੇਰੀ ਲੱਤ ਸੁੰਨ ਹੋ ਗਈ ਹੈ ਚੀਜ਼ ਉੱਟ ਰਹੀ ਅੰਦਰ ਤਾਂ ਕਰਕੇ ਬਹੁਤ ਦਰਦ ਹੋ ਰਹੀ ਹੈ ਚੱਲਿਆ ਨਹੀਂ ਜਾ ਰਿਹਾ ਸਾਹ ਵੀ ਮੈਨੂੰ ਤਾਂ ਹੀ ਚੜ ਰਿਹਾ ਲੱਤ ਕਰਕੇ ਪੈਰ ਚੱਕਿਆ ਨਹੀਂ ਜਾ ਰਿਹਾ ਪਰ ਜਾਵਾਂਗੇ ਉਹ ਬਾਈ ਚੱਕਰ ਪੈ ਗਿਆ ਬਾਈ ਉਹ ਲੜੋ ਨਾ ਯਾਰ ਲੜੋ ਨਾ ਚਲੋ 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 ਤੂੰ ਜਾ ਬਾਈ ਤੂੰ ਜਾ ਪਹਿਲਾਂ ਤੂੰ ਜਾ ਯਾਰ ਭਾਈ ਇਹ ਖਚਰਾ ਦਾ ਬੜਾ ਔਖਾ ਯਾਰ ਵੇਖੋ ਜੀ ਇਹਨਾਂ ਨੇ ਬੜਾ ਗਾਹ ਪਾਇਆ ਹੋਇਆ ਯਾਰ ਆਹ ਵੇਖੋ ਲੋ ਬਈ ਇੱਕ ਗਲਤੀ ਕਰਤੀ ਆਪਾਂ ਕਿਸੇ ਦੇ ਕਹਿਣ ਤੇ ਲੈ ਲਿਆ ਸ਼ਾਰਟਕਟ ਇਦਾਂ ਦਾ ਸੀਗਾ ਕਿ ਬੰਦਾ ਪਿੱਛੇ ਨੂੰ ਕਰਦੇ ਖਾਈ ਸੀਗੀ ਤੇ ਉੱਥੇ ਮੈਂ ਜਦੋਂ ਥੱਲੇ ਹੱਥ ਰੱਖਿਆ ਤੇ ਮੇਰੇ ਵੇਖੋ ਹੱਥ ਤੇ ਲਾਲ ਹੋ ਗਏ ਪੇੜ ਪੌਦੇ ਲੱਗ ਗਏ ਐਲਰਜੀ ਜੀ ਹੋ ਗਈ ਸਿੱਧੇ ਰਾਹ ਤੁਰਿਓ ਕੋਈ ਚੱਕਰ ਨਹੀਂ ਕੋਈ ਸਾਹਮਣੇ ਪਹਾੜ ਬਰਫ਼ ਦਿਖਣੀ ਸਟਾਰਟ ਹੋ ਗਈ ਉੱਧਰ ਮੈਂ ਪਾਣੀ ਬਹੁਤ ਪੀਵਾਂਗਾ ਆ ਵੀ ਬਾਬੇ ਚੜਾਈ ਚੜ ਰਹੀ ਤੇ ਇਹਨੂੰ ਸਾਨੂੰ ਇੱਥੇ ਸਪੌਟ ਦਿਖਿਆ ਮੈਂ ਕਿਹਾ ਕੋਈ ਖਾ ਲਈਏ 80 ਰੁਪਏ ਦਾ ਪਰੌਂਠਾ ਇੱਕ ਆਲੂ ਦਾ ਤੇ ਆਪਾਂ 2 ਲਏ ਨੇ ਤੇ ਲਿਮਕਾ 50 ਰੁਪਏ ਦੀ ਦੇ ਰਹੇ ਨੇ ਤੇ ਨਿੰਬੂ ਵੀ 50 ਦਾ ਹਾਂਜੀ ਆਪਾਂ ਦਿੱਲੀ ਤੋਂ ਬਾਈ ਰਸਤੇ ਆਲੂ ਦਾ ਪਰੌਂਠਾ ਮਿਲਿਆ 70 ਰੁਪਏ ਦਾ ਮੈਂ ਕਿਹਾ ਥੋੜੀ ਬਹੁਤ એનર્ਜੀ ਤਾਂ ਹੈਗੀ ਖਾ ਲੈਣੇ ਆ ਚਲੋ 1 ਕਿਲੋਮੀਟਰ ਕਹਿੰਦੇ ਰਹਿ ਗਿਆ ਖੱਚਰ ਆਪਾਂ ਲਿਆ ਨਹੀਂ ਕਿਉਂਕਿ ਮੰਮੀ ਨੇ ਮਨਾ ਕੀਤਾ ਸੀ ਬਾਬੇ ਦੇ ਜਾ ਰਹੇ ਹੋ ਖੱਚਰ ਨਹੀਂ ਲੈਣਾ ਕਿਉਂਕਿ ਕਿਸੇ ਜਾਨਵਰ ਨੂੰ ਚੋਟ ਪਹੁੰਚਾ ਕੇ ਚੀਜ਼ ਪਹੁੰਚਾ ਕੇ ਬਾਬੇ ਦੇ ਦਰਸ਼ਨ ਕੀਤੇ ਫਿਰ ਕੀ ਫਾਇਦਾ ਆਪਣੇ ਦਮ ਤੇ ਜਾਓ ਖੱਚਰ ਕਿਉਂ ਲੈਣਾ ਹੈ ਵੀ ਕਿਸੇ ਜਾਨਵਰ ਤੇ ਬੋਝ ਕਿਉਂ ਬਣਨਾ ਰਸਤੇ ਜੋ ਆਪਾਂ ਨਿੰਬੂਜ਼ ਲੈ ਲਿਆ ਸੀਗਾ ਇਹ ਵੀ ਬਹੁਤ ਕਾਮਯਾਬ ਹੈਗਾ ਇਹਨੂੰ ਪੀ ਕੇ ਜਾਨ 'ਚ ਜਾਨ ਆਈ ਸੀ ਮੈਨੂੰ ਹੁਣੇ ਵੀ ਪਤਾ ਯਾਦ ਹੈ ਉਧਰੋਂ ਲਿਆ ਸੀ ਜਦੋਂ ਤੇ ਅਸੀਂ ਉਧਰੋਂ ਆਏ ਸੀਗੇ ਉਹ ਥੱਲੇ ਆਇਓ ਸਾਹਮਣੇ 2 ਨਿਸ਼ਾਨ ਸਾਹਿਬ ਲੱਗੇ ਆ ਉਧਰ ਤਾਂ ਹੀ ਜਾਣਾ ਹੋਰ ਅਸੀਂ ਹੈਗੇ ਆ ਇੱਧਰ ਜੇ ਭਾਈ ਅਸੀਂ ਇੱਧਰ ਹੀ ਆ ਮੈਂ ਯਾਰ ਹਾਂ ਚੜੀ ਯਾਰ ਮੇਰੀ ਹਿੰਮਤ ਨਹੀਂ ਹੋ ਰਹੀ ਹੁਣ ਕੋਈ ਇਕੱਲਾ ਪੈ ਗਿਆ ਮੇਰੇ ਨਾਲ ਦੇ ਸਾਰੇ ਅੱਗੇ ਚਲੇ ਗਏ ਮੇਰੇ ਜੋ ਲੱਤ 'ਚ ਦਰਦ ਹੋ ਰਹੀ ਸੀ ਉਹਦੇ ਕਰਕੇ ਮੇਰੀ ਨਾ ਹੁਣ ਹਿੰਮਤ ਨਹੀਂ ਹੋ ਰਹੀ ਚੜਨ ਦੀ ਮੈਂ ਸੋਚ ਰਿਹਾ ਕੋੜਾ ਕਰਨਾ ਪਰ ਇਹ ਕਹਿ ਰਹੇ ਨੇ 500 ਰੁਪਏ ਜਾਂ 600 ਰੁਪਏ 1 ਕਿਲੋਮੀਟਰ ਦੇ ਉਸ ਤੋਂ ਬਾਅਦ 2 ਕਿਲੋਮੀਟਰ ਦਾ ਗਲੇਸ਼ੀਅਰ ਹੈ ਗਲੇਸ਼ੀਅਰ ਆਪੇ ਪੈ ਚੱਲਣਾ ਹਾਲਤ ਬਹੁਤ ਜ਼ਿਆਦਾ ਟਾਈਟ ਆ ਉਹ ਬਾਬਿਓ ਆਪਾਂ ਉਸ ਪੁਆਇੰਟ ਤੇ ਪਹੁੰਚ ਗਏ ਜਿੱਥੇ ਤੱਕ ਖੱਚਰ ਔਰ ਘੋੜੇ ਆਉਂਦੇ ਆ ਗੋਬਿੰਦ ਧਾਮ ਤੋਂ ਗਲੇਸ਼ੀਅਰ ਤੱਕ ਲੈ ਕੇ ਆਉਂਦੇ ਆ 1600 ਰੁਪਏ 6 ਕਿਲੋਮੀਟਰ ਤੇ ਆਪਾਂ ਪਹੁੰਚ ਗਏ ਗਲੇਸ਼ੀਅਰ ਤੇ ਇੱਥੇ ਹੇਮਕੁੰਟ ਸਾਹਿਬ ਰਹਿ ਗਿਆ 2 ਕਿਲੋਮੀਟਰ ਤੇ ਜੋ ਮੇਰੇ ਸਾਹਮਣੇ ਵਿਊ ਹੈ ਮੈਂ ਤੁਹਾਨੂੰ ਦਿਖਾ ਦਿੰਦਾ ਮੈਂ ਲਾਈਵ ਪਹਿਲੀ ਵਾਰ ਵੇਖ ਰਿਹਾ ਗੰਦੀ ਸਨੋ ਵੇਖ ਰਿਹਾ ਕਿਉਂਕਿ ਜੰਮੀ ਪਈ ਹੈ ਸਾਰੀ ਪਰ ਸਨੋ ਵੀ ਪਹਿਲੀ ਵਾਰ ਵੇਖ ਰਿਹਾ ਤੁਸੀਂ ਵੀ ਵੇਖ ਰਹੇ ਹੋ ਇਹ ਸਾਰੀ ਸਨੋ ਹੈ ਜੋ ਕਿ ਜੰਮੀ ਪਈ ਹੈ ਇਸ ਟਾਈਮ ਜੂਨ ਦੇ ਮਹੀਨੇ ਅੱਜ ਹੈਗੀ 18 ਜੂਨ ਤੇ ਉਹ ਆਪਾਂ ਕਿਤੋਂ ਦੀ ਆਏ ਆ ਹਾਲਤ ਬਹੁਤ ਟਾਈਟ ਆ ਕਿਉਂਕਿ ਆਪਣੇ ਨਾਲ ਦੇ ਸਾਰੇ ਪਹਿਲਾਂ ਹੀ ਅੱਗੇ ਤੁਰ ਪਏ ਸੀ ਆਪਾਂ ਲਾਸਟ 'ਚ ਰਹਿ ਗਏ ਆ ਹੁਣ ਅੱਗੇ ਸੀੜੀਆਂ ਸਟਾਰਟ ਹੋਣ ਲੱਗੀਆਂ ਹਾਲਤ ਬਹੁਤ ਖਰਾਬ ਆ ਚੱਲਦੇ ਆ ਬਾਬੇ ਦਾ ਨਾਂ ਲੈ ਕੇ ਲੋ ਬਾਬਿਓ ਇਹ ਸਾਰਾ ਗਲੇਸ਼ੀਅਰ ਪੁਆਇੰਟ ਆ ਇਸ ਤੋਂ ਅੱਗੇ ਘੋੜੇ ਨਹੀਂ ਜਾਂਦੇ ਤੁਰ ਕੇ ਹੀ ਜਾਣਾ ਪੈਂਦਾ ਇੱਥੋਂ ਦੀ ਹੇਮਕੁੰਟ ਸਾਹਿਬ ਗੁਰਦੁਆਰਾ ਸਾਹਿਬ 2 ਕਿਲੋਮੀਟਰ ਹੈ ਜੋ ਕਿ ਉਹ ਸਾਹਮਣੇ
ਨਿਸ਼ਾਨ ਸਾਹਿਬ 2 ਲੱਗੇ ਆ, ਉਧਰ ਜਾਣਾ ਹੁਣ ਅਸੀਂ। ਪਿੱਛੇ ਵੇਖੋ ਸੰਗਤ ਸਾਰੀ। ਲੋ ਵੀ ਬਾਬਿਓ, ਮੈਂ ਬਰਫ਼ ਨੂੰ ਪਹਿਲੀ ਵਾਰ ਹੱਥ ਲਾਉਣ ਲੱਗਿਆ ਲਾਈਫ 'ਚ। ਇਹ ਕਹਿ ਰਹੇ ਨੇ ਕਿ ਇੱਥੇ ਖੜੇ ਨਾ ਰਹੋ ਕਿਉਂਕਿ ਸਾਰੇ ਫੋਟੋ ਖਿਚਾ ਰਹੇ ਨੇ ਸਨੋਨ ਨਾਲ, ਕਿਉਂਕਿ ਕਹਿੰਦੇ ਉੱਤੋਂ ਗਲੇਸ਼ੀਅਰ ਟੁੱਟ ਕੇ ਆਉਂਦਾ ਬਾਰ-ਬਾਰ। ਤੇ ਹਾਈਟ ਵੇਖੋ ਕਿੰਨੀ ਕੁ ਨਹੀਂ ਸਟਾਰਟ ਹੋ ਗਈ। ਵਾਹਿਗੁਰੂ। ਭਾਈ ਟਾਈਮ ਬਚ ਚੱਲਿਆ 10, 5:30 ਆਪਾਂ ਨਿਕਲੇ ਸੀਗੇ। 5-5.5 ਘੰਟੇ ਹੋ ਗਏ ਸਾਨੂੰ ਤੁਰਦੇ ਹੋਏ। ਸਾਨੂੰ ਨਹੀਂ, ਮੈਂ ਇਕੱਲਾ ਹੀ ਤੁਰ ਰਿਹਾ। ਬਾਬੇ ਦੇ ਸਾਰੇ ਉਹ ਕਹਿੰਦੇ ਸਾਹਮਣੋਂ ਗਲੇਸ਼ੀਅਰ ਪਿਘਲ ਕੇ ਆਉਂਦਾ, ਧਿਆਨ ਰੱਖਿਓ। ਵਾਹਿਗੁਰੂ ਜੀ। ਵੇਖ ਕੇ ਸਨੋ ਸਲਿੱਪਰੀ ਆ, ਪੂਰੀ ਸਲਿੱਪ ਮਾਰਦੀ ਪੂਰੀ। ਸੰਗਤ ਨੂੰ ਬਾਈ ਮੈਂ ਸੱਚੀ ਕਹਿ ਰਿਹਾ, ਇਕੱਲੇ ਬੰਦੇ ਵਾਸਤੇ ਬਹੁਤ ਔਖਾ ਹੈ। ਜੱਥੇ ਤੋਂ ਫੈਮਿਲੀ ਤੋਂ ਅਲੱਗ ਨਾ ਹੋਇਓ। ਹਜੇ ਵੀ ਕਹਿੰਦੇ ਉਹ ਪੂਰੀ ਚੜਾਈ ਆ, ਸਾਰੇ ਚੜਦੇ ਪਏ ਨੇ। ਮਤਲਬ ਯਾਰ ਕਮਾਲ ਹੋ ਗਈ। ਮੈਨੂੰ ਪਤਾ ਸੀ ਚੜਾਈ ਆ, ਪਰ ਇੰਨੀ ਨਹੀਂ ਪਤਾ ਸੀ ਕਿ ਇੰਨੀ ਕੁ ਚੜਾਈ ਹੋਏਗੀ। ਵਾਹਿਗੁਰੂ, ਸਾਹ ਸੁੱਕ ਰਿਹਾ ਹੁਣ ਤਾਂ ਸੱਚੀ। ਬਾਏ ਗੋਡ ਬਹੁਤ ਔਖਾ ਹੋ ਰਿਹਾ। ਲੱਗੀ 2000 ਦੀ ਲੱਗੀ। ਸੋਚ ਕੇ ਟੈਨਸ਼ਨ ਹੋ ਰਹੀ ਕਿੱਦਾਂ ਚੜਨਾ ਉੱਤੇ। ਥੱਲੋਂ ਤੁਹਾਨੂੰ ਪਤਾ ਹੀ ਆਪਾਂ ਕਿੱਦਾਂ ਆਏ, ਸਾਰਾ ਤੁਹਾਨੂੰ ਦਿਖਾਇਆ। ਸਾਨੂੰ ਚੀਮਾ ਬਾਈ ਮਿਲ ਗਏ ਸੀਗੇ, ਥੋੜਾ ਸਾਥ ਹੋ ਗਿਆ। ਇੰਨੀ ਚੜਾਈ ਜਾ ਕੇ ਆਕਸੀਜਨ ਦੀ ਵਾਧੂ ਕਮੀ ਹੈ ਤੇ ਅਸੀਂ ਇਹ ਨਾਲ ਲੈ ਕੇ ਆਏ ਸੀ। ਮੈਂ ਤਾਂ ਪ੍ਰੈਸ ਕਰਨਾ ਤੇ ਲੰਬਾ ਸਾਹ ਲੈਣਾ। ਲੋ ਵੀ ਬਾਬਿਓ, ਹੁਣ ਉਹ ਪੁਆਇੰਟ ਆ ਗਿਆ ਜਿੱਥੇ 2 ਰਾਹ ਮਿਲਦੇ ਆ, 2 ਰਾਹ ਕੱਟਦੇ ਆ ਸੱਚ। ਇੱਕ ਹੈਗਾ ਪੌੜੀਆਂ ਵਾਲਾ ਰਾਹ, ਇੱਕ ਹੈਗਾ ਪਲੇਨ ਬੜਾ ਘੁੰਮ ਕੇ ਜਾਣਾ। ਪੌੜੀਆਂ ਤੇ ਜਾਣਾ ਤੇ 1200 ਪੌੜੀਆਂ ਚੱਲਣੀਆਂ ਪੈਣੀਆਂ। ਹਾਲਤ ਬਹੁਤ ਖਰਾਬ ਹੋ ਰਹੀ ਹੈ ਸਾਹ ਲੈਣ 'ਚ। ਕਪੂਰ ਦਾ ਬਹੁਤ ਯੂਜ਼ ਕਰਨਾ ਪੈ ਰਿਹਾ, ਪਰ ਮੈਨੂੰ ਸਮਝ ਨਹੀਂ ਆ ਰਿਹਾ था ਕੀ ਯੂਜ਼ ਹੈ। ਸਾਰੇ ਕਹਿ ਰਹੇ ਯੂਜ਼ ਕਰੋ, ਮੈਨੂੰ ਕੋਈ ਫਰਕ ਨਹੀਂ ਲੱਗ ਰਿਹਾ। ਇੰਨੀ ਹਾਲਤ ਖਰਾਬ ਆ। आप भी तो गए थे बाल्टी खोलना, आपने भी तो बाल्टी का ਕਿੱਦਾਂ ਕਰਾਂਗੇ ਸਮਝ ਨਹੀਂ ਆ ਰਿਹਾ। 10:30 ਹੋ ਗਏ ਆ, 12 12:30 ਲਾਸਟ ਅਰਦਾਸ ਹੁੰਦੀ ਹੈ। 1.5 ਘੰਟਾ ਸਾਨੂੰ ਪਹੁੰਚਣ 'ਚ ਲੱਗਦਾ। ਲੈਸ ਹੀ ਕੀ ਬਣਦਾ। ਲੋ ਵੀ ਕੰਮ ਪੂਰਾ ਫਸ ਚੁੱਕਿਆ। ਕੋਈ ਕਹਿ ਰਿਹਾ ਪੌੜੀਆਂ ਤੋਂ ਜਾਓ, ਪੌੜੀਆਂ ਤੋਂ ਜਾਓਗੇ 1200 ਪੌੜੀਆਂ, 50 100 ਪੌੜੀਆਂ ਕਰਕੇ ਬਹਿ ਜਾਓਗੇ, ਸਾਹ ਲੈ ਲਓਗੇ। ਦੂਜਾ ਰਾਹ ਜਿਹੜਾ ਉਹ ਸਿੱਧਾ ਰਾਹ ਹੈ, ਉਹਦੇ ਬਹਿ ਨਹੀਂ ਸਕਦੇ ਤੇ ਉਹ ਲੰਬਾ ਰਾਹ ਹੈ। ਤੇ ਬਾਕੀ ਰੱਬ ਦਾ ਨਾਮ ਲੈ ਕੇ ਪੌੜੀਆਂ ਤੋਂ ਚੜ੍ਹਦੇ ਹਾਂ। ਮੇਰੇ ਤਾਂ ਲੱਤ ਹੀ ਨਹੀਂ ਚੱਕੀ ਜਾ ਰਹੀ, ਬਟ ਦੇਖਦੇ ਹਾਂ ਰੱਬ ਦਾ ਨਾਮ ਲੈ ਕੇ ਚੜ੍ਹਦੇ ਹਾਂ ਪੌੜੀਆਂ ਤੋਂ। 1200 ਗਿਣ ਕੇ ਪੌੜੀਆਂ ਚੜ੍ਹਦੀਆਂ। ਪਹਿਲੀ ਪੌੜੀ ਹੈਗੀ ਵਾਹਿਗੁਰੂ ਦਾ ਨਾਮ ਲੈ ਕੇ। ਵਾਹਿਗੁਰੂ ਸਤਿਨਾਮ ਵਾਹਿਗੁਰੂ। 4 ਬਾਬਿਓ 50 ਪੌੜੀਆਂ ਚੜੀਆਂ ਆਪਾਂ। ਸਾਹ ਬੋਲ ਗਿਆ ਮੇਰਾ। ਬਾਏ ਗੋਡ 1200 ਚੜ੍ਹਨੀਆਂ, ਬਹੁਤ ਔਖਾ ਲੱਗ ਰਿਹਾ। ਮਜ਼ਾਕ 'ਚ ਕੰਮ ਔਖਾ ਹੀ ਹੋ ਗਿਆ ਸੱਚੀ। ਮੈਨੂੰ ਪਤਾ ਸੀ ਔਖਾ ਹੈ, ਪਰ ਇੰਨਾ ਨਹੀਂ ਪਤਾ ਸੀ ਔਖਾ ਹੋਏਗਾ। ਵੀਰੂ ਜੀ ਆ ਵੇਖੋ ਕਿੰਨਾ ਡੇਂਜਰਸ ਰਾਹ ਹੈ। 44 ਮੈਂ ਕੀ ਸਿਸਟਮ ਕੀਤਾ ਤੁਹਾਨੂੰ ਦੱਸਦਾ ਹੁਣੇ ਸੀੜੀਆਂ ਦਾ। ਲੋ ਵੀ ਕੋਈ ਕਹਿੰਦਾ 800 ਸੀੜੀਆਂ, ਕੋਈ ਕਹਿੰਦਾ 1200 ਸੀੜੀਆਂ। ਇੱਕ ਆਂਟੀ ਜੀ ਕਹਿੰਦੇ 250 ਸੀੜੀਆਂ ਸੀ, ਖੁਸ਼ ਹੋ ਗਏ। ਬਾਕੀ ਹੁਣ ਗਿਣਦੇ ਹਾਂ ਆਪਾਂ ਕੀ ਪਲਾਨ ਕੀਤਾ। 50 ਦੀ ਸੀੜੀ ਚੜ੍ਹਨੀ ਹੈ ਤੇ 5 ਮਿੰਟ ਰੈਸਟ ਕਰਨਾ ਹੈ। ਸਾਹ ਬਹੁਤ ਚੜ੍ਹ ਰਿਹਾ ਤੇ ਸਾਡੀ 100 ਸੀੜੀਆਂ ਹੋ ਚੁੱਕੀਆਂ ਤੇ ਆਪਾਂ ਦੂਜਾ ਟੇਕ ਰੈਸਟ ਲੈ ਰਹੇ ਹਾਂ। ਬਾਈ ਮੇਰੇ ਪੈਰ ਤੇ ਤਾਂ ਰਾਈਟ ਵਾਲਾ ਪੈਰ ਚੱਕਿਆ ਨਹੀਂ ਜਾ ਰਿਹਾ, ਚੱਕਿਆ ਜਾ ਰਿਹਾ ਤੇ ਇੱਥੇ ਭਾਰ ਨਹੀਂ ਪੈ ਰਿਹਾ। ਲੈਫਟ ਚੱਕ ਕੇ ਤੁਰਨਾ ਪੈ ਰਿਹਾ। ਕੋਈ ਨਹੀਂ, ਸਾਨੂੰ ਪਤਾ ਲੱਗ ਗਿਆ ਕੀ ਚੱਕਰ ਆ। ਉਹ ਨਿਸ਼ਾਨ ਸਾਹਿਬ ਦਿਖ ਰਿਹਾ, ਉਹ ਵੇਖੋ। ਆਲਮੋਸਟ ਪਹੁੰਚ ਚੁੱਕੇ ਆ। 5 ਤੋਂ 10 ਮਿੰਟ ਪਹੁੰਚ ਜਾएंगे।
ਲੋ ਬਈ ਆਲਮੋਸਟ ਪਹੁੰਚ ਗਏ ਆ 5-10 ਮਿੰਟ ਦੀ ਚੜਾਈ ਰਹਿ ਗਈ ਨਿਸ਼ਾਨ ਸਾਹਿਬ ਸਾਨੂੰ ਦਿਖ ਗਿਆ ਚੂਲ ਦੇ ਹੀ ਰਹਿਣ ਦਾ ਨਿਸ਼ਾਨ ਕੇਸਰੀ ਤੇ ਥੋੜਾ ਜਿਹਾ ਹੋਰ ਰਹਿ ਗਿਆ ਹਾਲਤ ਬਹੁਤ ਟਾਈਟ ਹੋ ਗਈ ਹੈ ਲੱਤਾਂ ਜਵਾਬ ਦੇ ਗਈਆਂ ਹੈ ਲੱਤਾਂ ਜਵਾਬ ਦੇ ਗਈਆਂ ਕੀਰਤਨ ਕਰ ਰਹੀ ਲੱਤਾਂ ਬਾਬਾ ਜੀ ਲੈ ਰਹੇ ਫੁੱਲ ਪ੍ਰੀਖਿਆ ਆ ਵੀ ਕਾਕੇ ਕਰਦੇ ਆ ਵੀਰੇ ਬਸ ਛੋਟੀ ਜਾ ਰਹੇ ਆਪਾਂ ਜੀ ਕਰ ਰਿਹਾ ਬਈ ਬੱਸ ਕਰੀਏ ਬਸ ਇੱਥੇ ਆ ਰਹੀ ਜੀ ਭਈਆ ਪਰ ਬੱਸ ਨਹੀਂ ਹੋਣੀ ਆਪਾਂ ਪਹੁੰਚ ਜਾਣਾ ਬਸ ਖੱਚੇ ਨੀਚੇ ਤੱਕ ਸੜਕ ਹੀ ਜਾਂਦੇ ਉੱਪਰ ਤੱਕ ਜਾਂਦੇ ਜੀ ਉਹ ਸਾਹਮਣੇ ਗੁਰਦੁਆਰਾ ਸਾਹਿਬ ਬਹੁਤ ਪਹੁੰਚ ਗਏ ਸਾਹ ਦੀ ਬਹੁਤ ਦਿੱਕਤ ਹੋ ਰਹੀ ਹੈ ਲੱਤਾਂ ਜਵਾਬ ਦੇ ਰਹੀਆਂ ਨੇ ਮਜ਼ਾਕ ਟੁੱਟ ਗਏ ਮਜ਼ਾਕ ਨਹੀਂ ਹੈਗਾ ਬਾਬੇ ਉਹ ਮਜ਼ਾਕ ਦੀ ਜਗ੍ਹਾ ਮਜ਼ਾਕ ਦੀ ਜਗ੍ਹਾ ਇਹ ਜ਼ਿੰਦਗੀ ਭਰ ਯਾਦ ਕਪੂਰ ਵੀ ਸੁੰਘ ਰਹੇ ਆ ਆਕਸੀਜਨ ਵੀ ਲੈਣਾ ਚਾਹ ਜਾ ਕੇ ਕੰਮ ਰੁਕੋ ਲੰਬੇ ਲੰਬੇ ਸਾਹ ਵੀ ਲੈ ਰਹੇ ਆ ਥੱਕੇ ਹੋਏ ਅਸੀਂ ਬੈਂਡ ਵੱਜ ਗਈ ਸਾਡੀ ਫੜੋ ਭਾਈ ਇਹਨੂੰ ਉਹਨੇ ਲੀਵਰ ਤੇ ਜਾਂਦਾ ਨਾ ਬੜੀ ਨਵੀਂ ਪਤਾ ਨਹੀਂ ਕੰਮ ਕਰਦਾ ਨਹੀਂ ਕਰਦਾ 1-2% ਤਾਂ ਕਰਦਾ ਹੀ ਹੋਊਗਾ 12-15 ਦੇ ਲਾਸਟ ਅਰਦਾਸ ਹੋਣੀ ਹੈ 11:55 ਹੋ ਗਏ ਹੈ ਬਾਬਾ ਜੀ ਪੂਰਾ ਕੜਾ ਇੰਤਜ਼ਾਮ ਸਾਡਾ ਲੈ ਰਹੇ ਹੈ ਬਸ ਚੜ ਗਏ ਬਾਅਦ ਚੜ ਗਏ ਯਾਰ ਆ ਵੀ ਤਾਂ ਨਿੱਕੇ ਨਿੱਕੇ ਦੇਖੋ ਬੱਚੇ ਆਏ ਨੇ ਛੋਟੇ ਬੱਚੇ ਆਏ ਨੇ ਜਦ ਆ ਸਕਦੇ ਅਸੀਂ ਆ ਸਕਦੇ ਆ ਬਾਬੂ ਆਜੀ ਕੀ ਮੰਮੀ ਰੋ ਆਲਮੋਸਟ ਆ ਗਏ ਦਿਖਾ ਦਿੰਦੇ ਸਾਹਮਣੇ ਪਹੁੰਚ ਗਏ ਆਲਮੋਸਟ ਕੜੀ ਤਪੱਸਿਆ ਤੁਸੀਂ ਮੰਨੋਗੇ ਨਹੀਂ ਇੰਨੀਆਂ ਪੌੜੀਆਂ ਚੜ੍ਹਨ 'ਚ ਵੀ ਸਾਨੂੰ ਦਿੱਕਤ ਹੋ ਰਹੀ ਹੈ ਪਰ ਚੜ ਜਾएंगे ਵਾਹਿਗੁਰੂ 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 ਪ੍ਰਾਨ ਕੇ ਵਾਹਿਗੁਰੂ। ਬਚਈਆ ਦੂਤ ਪੂਤ ਕੇ ਦਈਆ ਰੋਗ ਸੋ ਵਾਹਿਗੁਰੂ ਪਹੁੰਚ ਗਏ ਬਾਬਿਓ ਸਾਹਮਣੇ ਸ਼੍ਰੀ ਹੇਮਕੁੰਟ ਸਾਹਿਬ ਵਾਹ ਵਾਹ